ਉਹ ਸਾਗਰ ਦੀਆਂ ਛੱਲਾਂ ਵਾਂਗੂ ਜ਼ਿੰਦਗੀ ਐ ਬੜੀ ਟੇਢੀ ਮੇਢੀ, ਕਿੱਥੇ ਲੈ ਕੇ ਚਲੀਏ ਜਾਵੇ ਪਤਾ ਨਹੀਂ ਕੁਝ ਵੀ ਕੀ ਐ ਕਹਿੰਦੀ। ਉੱਚਿਆ ਲੰਮਿਆਂ ਪਹਾੜਾਂ ਵਾਂਗੂ ਦਿਸਦੀ ਨੇੜੇ ਦੂਰ ਐ ਰਹਿੰਦੀ, ਜਿੱਥੇ ਕੋਈ ਸਾਰ ਨਾ ਹੋਵੇ ਬਾਰਿਸ਼ ਵੀ ਏ ਉੱਥੇ ਪੈਂਦੀ। ਦੇਖਾਂ ਨਾ ਜੇ ਤੈਨੂੰ ਮੇਰੇ ਦਿਲ ਨੂੰ ਸਾਲੀ ਚੈਨ ਨਹੀਂ ਪੈਂਦੀ, ਜੋ ਹੁੰਦਾ ਚੰਗੇ ਲਈ ਹੁੰਦਾ ਦੁਨੀਆ ਐਵੇਂ ਝੂਠੀ ਕਹਿੰਦੀ। ਉੜ ਜਾਂਦੇ ਜਦ ਪੰਛੀ ਮੁੜੇ ਉਹਨਾਂ ਨੂੰ ਘਰ ਦੀ ਲੋੜ ਨਹੀਂ ਪੈਂਦੀ। ਨਾ ਤੂੰ ਕਿਤੇ ਖੋ ਜਾਵੀਂ, ਨਾ ਤੂੰ ਕਿਤੇ ਖੋ ਜਾਵੀਂ, ਜਿਵੇਂ ਬੱਦਲਾਂ ਦੇ ਓਲੇ ਹੋਇਆ ਚੰਨ, ਨਾ ਮੇ ਤੋਂ ਓਲੇ ਹੋ ਜਾਵੀਂ ਤੂੰ। ਗੱਲ ਮੇਰੀ ਮਨ ਮੇਰਾ ਲੱਗਣਾ ਨਹੀਂ ਜੀ, ਲੱਗਣਾ ਨਹੀਂ।